Good morning, students, and here is your next chapter, A Service of Love by O. Henry. So, it's a beautiful love story. Joe and Delia met an artist studio. ਦੋਨੋਂ ਕਿੱਥੇ ਮਿਲੇ ਇੱਕ artist studio ਦੇ ਵਿੱਚ. They fell in love. A short time later, they were married. They moved into a small apartment and were happy. They were happy cause they had their music and painting and they had each other. ਉਹ ਹੈਪੀ ਸੀ ਕੋਜ਼ ਉਹਨਾਂ ਕੋਲ ਮਿਊਜ਼ਿਕ ਸੀਗਾ, ਉਹ ਪੇਂਟਿੰਗ ਕਰਦੇ ਸੀਗੇ. ਜੋ ਟੁਕ ਪੇਂਟਿੰਗ ਲੈਸਨਸ ਇਨ ਅ ਕਲਾਸ ਗਿਵਨ ਬਾਈ ਦ ਗ੍ਰੇਟ ਪੇਂਟਰ ਮਿਸਟਰ ਮੈਜਿਸਟਰ ਜੋ ਮਤਲਬ ਆਪਣੀ ਕਲਾਸਿਸ ਲੈਂਦਾ ਹੁੰਦਾ ਸੀਗਾ ਪੇਂਟਿੰਗ ਬਣਾਉਣ ਦੀਆਂ ਮਿਸਟਰ ਮੈਜਿਸਟਰ ਤੋਂ. ਡੇਲੀਆ ਸਟੱਡੀਡ ਸਿੰਗਿੰਗ ਵਿਦ ਦ ਫੇਮਸ ਟੀਚਰ ਆਫ ਵਾਇਸ ਮਿਸਟਰ ਰੋਸ਼ਨਸਟਾਕ. Their plans were very clear. Joe would soon be able to paint magnificent paintings. His pictures would be so fine that wealthy people would rush to buy them. ਉਹਦੀਆਂ ਪਿਕਚਰਸ ਕਲੀਅਰਲੀ ਸੀਗੀਆਂ ਵੀ ਇੱਕ ਨਾ ਇੱਕ ਵਾਰ ਉਹ ਮਤਲਬ ਇੱਕ ਵਧੀਆ ਪੇਂਟਰ ਬਣੇਗਾ ਅਤੇ ਜਿਹੜੇ ਰਿਚ ਪੀਪਲ ਨੇ ਉਹਦੀਆਂ ਪੇਂਟਿੰਗਸ ਨੂੰ ਪਰਚੇਜ਼ ਕਰਨਗੇ, ਉਹਦੇ ਕੋਲ ਰਸ਼ ਹੋਇਆ ਕਰੂਗਾ ਉਹਨਾਂ ਨੂੰ ਪਿਕਚਰਸ ਨੂੰ ਬਾਏ ਕਰਨ ਦੇ ਲਈ. ਐਜ਼ ਫॉर ਡੇਲੀਆ ਸ਼ੀ ਵੁੱਡ ਬਿਕਮ ਅ ਫੇਮਸ ਓਪੇਰਾ ਸਟਾਰ. ਉਹ ਕਹਿੰਦੀ ਸੀ ਵੀ ਉਹ ਇੱਕ ਓਪੇਰਾ ਸਟਾਰ ਬਣੇ. ਠੀਕ ਹੈ, ਓਪੇਰਾ ਹਾਊਸ ਮਤਲਬ ਇੱਕ ਡਰਾਮੈਟਿਸਟਿਕ ਮਤਲਬ ਇੱਕ ਡਰਾਮਾ ਓਪੇਰਾ ਇੱਕ ਥੀਏਟਰ ਵੀ ਬੋਲਿਆ ਜਾਂਦਾ, ਮਤਲਬ ਉੱਥੇ ਨਾ ਸਟਾਰ ਸਿੰਗਿੰਗ ਕਰਦੇ ਹੁੰਦੇ ਨੇ ਜਾ ਕੇ. ਆਡੀਅੰਸਸ ਵੁੱਡ ਹਰੀ ਟੂ ਦਾ ਥੀਏਟਰ ਫॉर ਦ ਰਾਈਟ ਟੂ ਹੀਅਰ ਹਰ ਸਿੰਗ. ਆਡੀਅੰਸਸ ਮਤਲਬ ਕੀ ਸੀਗੇ, ਥੀਏਟਰ ਜਾ ਕੇ ਉਹਦੇ ਸੌਂਗ ਨੂੰ ਸੁਣਿਆ ਕਰਨਗੇ. ਦੇ ਇੰਜੋਇਡ ਦੇਅਰ ਲਾਈਫ ਇਨ ਦੇਅਰ ਟਿਨੀ ਅਪਾਰਟਮੈਂਟ. ਮਤਲਬ ਉਹ ਆਪਣੀ ਜ਼ਿੰਦਗੀ ਟਿਨੀ ਅਪਾਰਟਮੈਂਟ ਦੇ ਵਿੱਚ ਇੰਜੋਏ ਕਰਨਗੇ. ਦੇ ਵਰ ਵੈਰੀ ਹੈਪੀ ਐਜ਼ ਲੌਂਗ ਐਜ਼ ਦੇਅਰ ਮਨੀ ਲਾਸਟਡ. ਉਹ ਕਾਫੀ ਮਤਲਬ ਹੈਪੀ ਸੀ ਜਦੋਂ ਤੱਕ ਉਹਨਾਂ ਦੀ ਜਿਹੜੀ ਮਨੀ ਆ ਉਹ ਖ਼ਤਮ ਨਹੀਂ ਹੋਈ. ਬਟ ਆਫਟਰ ਅ ਵਾਈਲ ਲਾਈਫ ਬਿਕੇਮ ਮੋਰ ਡਿਫੀਕਲਟ. ਮਤਲਬ ਹੁਣ ਕੀ ਸੀ, ਲਾਈਫ ਉਹਨਾਂ ਦੀ ਕਾਫੀ ਡਿਫੀਕਲਟ ਹੋ ਗਈ ਸੀਗੀ. ਦੈਟ ਸਮ ਟਾਈਮ ਹੈਪਨਸ ਵਿਦ ਵਨਸ ਕੈਸ਼ ਗੋਇੰਗ ਆਊਟ. ਹੁਣ ਕੀ ਹੋਇਆ ਵੀ ਕੁਛ ਹੋਇਆ ਐਵੇਂ ਦਾ ਵੀ ਉਹਨਾਂ ਦਾ ਕੈਸ਼ ਕੀ ਸੀਗਾ ਆਊਟ ਹੋ ਗਿਆ. ਨਥਿੰਗ ਕਮਿੰਗ ਇਨ, ਤਾਂ ਕੁਛ ਨਹੀਂ ਸੀਗਾ. ਦੇ ਨੀਡਡ ਮਨੀ ਟੂ ਪੇ ਮਿਸਟਰ ਮੈਜਿਸਟਰ ਐਂਡ ਮਿਸਟਰ ਰੋਸ਼ਨਸਟਾਕ ਦੇਅਰ ਫੀ. ਬਟ ਵੈਨ ਵਨ ਲਵਸ ਵਨਸ ਆਰਟ. ਪਰ ਕੀ ਸੀਗਾ ਵੀ ਜਦੋਂ ਇੱਕ ਆਰਟ ਨੂੰ ਪਿਆਰ ਕਰਦੇ ਨੇ ਆਪਾਂ, ਮਿਊਜ਼ਿਕ ਐਂਡ ਪੇਂਟਿੰਗ, ਨਥਿੰਗ ਸੀਮਸ ਟੂ ਹਾਰਡ. ਤਾਂ ਉਹਨਾਂ ਲਈ ਕੁਛ ਵੀ ਹਾਰਡ ਨਹੀਂ ਹੁੰਦਾ ਹੈਗਾ. ਸੋ ਡੈਲੀਆ ਸੈਡ ਸ਼ੀ ਮਸਟ ਗਿਵ ਮਿਊਜ਼ਿਕ ਲੈਸਨਸ ਟੂ ਹੈਲਪ ਪੇ ਫਾਰ ਦਾ ਗਰੋਸਰੀਜ਼. ਉਹਨੇ ਕੀ ਸੀਗਾ ਵੀ ਹੁਣ ਮਤਲਬ ਆਪਣਾ ਲੈਸਨਸ ਪੱਕਾ ਲਵੇਗੀ. ਫॉर 2 or 3 days ਸ਼ੀ ਵੈਂਟ ਆਊਟ ਸਰਚਿੰਗ ਫॉर ਪਰਪਲਸ. ਉਹਨੇ ਸੋਚਿਆ ਸੀ ਮਤਲਬ ਹੁਣ ਕਿ ਉਹ ਮਤਲਬ ਸਟੂਡੈਂਟਸ ਨੂੰ ਟੀਚ ਕਰਨਾ ਸ਼ੁਰੂ ਕਰ ਸਕਦੀ ਹੈ ਮਿਊਜ਼ਿਕ ਲੈਸਨਸ ਨੂੰ. ਤਾਂ ਉਹਨੇ ਪਰਪਲਸ ਨੂੰ ਸਰਚ ਕਰਨਾ ਸ਼ੁਰੂ ਕਰਤਾ. ਵਨ ਈਵਨਿੰਗ ਸ਼ੀ ਕੇਮ ਹੋਮ ਡਿਲਾਈਟਡ. ਮਤਲਬ ਇੱਕ ਵਾਰ ਕਾਫੀ ਖੁਸ਼ੀ ਨਾਲ ਉਹ ਘਰ ਆਈ. ਸ਼ੀ ਸੈਡ she had found a rich pupil, a girl of 18. She was the daughter of General A.B. Pinckney and her name was Clementina. She was to give 3 lectures in a week at the rate of $5 per a lesson. ਉਹਨੇ ਮਤਲਬ ਕੀ ਕਿਹਾ ਕਿ ਉਹਨੂੰ ਇੱਕ ਬੱਚੀ ਮਿਲ ਗਈ ਹੈ ਉਹਨੂੰ ਇੱਕ ਮਿਊਜ਼ਿਕ ਲੈਸਨ ਟੀਚ ਕਰਨ ਦੇ ਲਈ, ਅਤੇ ਉਹਦੇ ਮਤਲਬ ਉਹਨੂੰ $5 ਮਿਲਿਆ ਕਰਨਗੇ ਇੱਕ ਲੈਸਨ ਦੇ ਲਈ. ਜੋ ਸੁਜੈਸਟਡ ਦੈਟ ਹੀ ਵੁੱਡ ਸੈਲ ਪੇਪਰਸ ਔਰ ਲੇਕ ਕੋਬਲ ਸਟੋਨਸ ਐਂਡ ਅਰਨ $1 or 2. ਡੇਲੀਆ ਪਲੇਡਡ ਦੈਟ ਜੋ ਸ਼ੁੱਡ ਨਾਟ ਡਿਸਕੰਟੀਨਿਊ ਸਟੱਡੀਜ਼ ਐਜ਼ ਅ $15 a week. ਸ਼ੀ ਵਾਸ ਟੂ ਅਰਨ ਵੁੱਡ ਬੀ ਇਨਫ ਫਾਰ ਦੈਮ. ਉਹਨੇ ਕਿਹਾ ਵੀ 15 ਉਹਦੇ ਲਈ ਕਾਫੀ ਨੇ ਦੋਨਾਂ ਦੇ ਲਈ ਮਤਲਬ ਸਪੈਂਡ ਕਰਨ ਦੇ ਲਈ. ਬਟ ਹੀ ਡਿਡਨਟ ਲਾਈਕ ਦ ਆਈਡੀਆ ਆਫ ਵਰ ਵਰਕਿੰਗ. ਤਾਂ ਜੋ ਉਹਨੂੰ ਪਸੰਦ ਨਹੀਂ ਆਇਆ ਉਹਦਾ ਕੰਮ ਕਰਨਾ. In reply, Delia said, when one loves one's art, so no service seems too hard. ਉਹਨੇ ਕਿਹਾ ਜਦੋਂ ਆਪਾਂ ਕਿਸੇ ਆਰਟ ਨੂੰ ਲਵ ਕਰਦੇ ਹਾਂ ਆਪਣੇ ਲਈ ਕੁਛ ਵੀ ਕੰਮ ਹਾਰਡ ਨਹੀਂ ਹੈਗਾ. Joe told Delia that Mr. Magister praised the sky in his sketch that he had made in the park. ਜੋ ਨੇ ਕਿਹਾ ਕਿ ਮਿਸਟਰ ਮੈਜਿਸਟਰ ਉਹਦੇ ਮਤਲਬ ਇੱਕ ਆਰਟ ਨੂੰ ਕਾਫੀ ਪਸੰਦ ਕਰਦੇ ਆ, ਉਹਦੀ ਤਾਰੀਫ ਵੀ ਕੀਤੀ ਜਿਹੜੀ ਮਤਲਬ ਉਹਨੇ ਬਣਾਇਆ ਇੱਕ ਸਕੈਚ ਹੈਗਾ ਇੱਕ ਪਾਰਕ ਦੇ ਵਿੱਚ ਬਣਾਇਆ ਹੋਇਆ. ਹੀ ਸੈਡ ਹੀ ਮਾਈਟ ਸੈਲ ਅ ਪੇਂਟਿੰਗ ਇਫ ਯੂ ਰਾਈਟ ਕਾਈਂਡ ਆਫ ਰਿਚ ਈਡੀਅਟ ਸੀਜ਼ ਦੈਮ. ਉਹਨੇ ਕਿਹਾ ਵੀ ਉਹ ਪੇਂਟਿੰਗ ਨੂੰ ਸੈਲ ਕਰ ਸਕਦਾ ਹੈ ਵੀ ਜੇ ਉਹਨੂੰ ਕੋਈ ਪਰਚੇਜ਼ ਕਰੇ. ਸੋ ਜੋ ਵੁੱਡ ਟੇਕ ਹਿਜ਼ ਬ੍ਰੇਕਫਾਸਟ ਅਰਲੀ ਐਂਡ ਲੀਵ ਫਾਰ ਦ ਸੈਂਟਰਲ ਪਾਰਕ ਟੂ ਮੇਕ ਸਕੈਚਸ. ਡੇਲੀਆ ਪ੍ਰੇਜ਼ਡ ਐਂਡ ਕਿਸਡ ਹਿਮ ਫਾਰ ਇਨਕਰੇਜਮੈਂਟ. ਹੀ ਵੁੱਡ ਰਿਟਰਨ ਐਟ 7 o'clock in the evening. ਐਟ ਦ ਐਂਡ ਦੇ ਵਿੱਚ ਕੀ ਹੁੰਦਾ, ਐਟ ਦ ਐਂਡ ਆਫ ਦ ਵੀਕ ਡੇਲੀਆ ਕਮ ਹੋਮ ਐਂਡ ਥ੍ਰੂ 3 $5 notes on the table proudly and triumphantly. But she seems to be tired. Joe, with an air of a king, took out $18 notes and placed beside Delia's earnings. Delia declared that they never had so much to spend before. ਉਹਨਾਂ ਨੇ ਕਿਹਾ ਵੀ ਇਸ ਤੋਂ
ज़्यादा ਉਹ ਕਦੇ ਵੀ ਸਪੈਂਡ ਨਹੀਂ ਕਰਨਗੇ। ਸ਼ੀ ਸੈਡ ਦੇ ਵੁੱਡ ਹੈਵ ਓਇਸਟਰਸ ਦੈਟ ਨਾਈਟ ਵਿਦ $33। ਉਹਨਾਂ ਨੇ ਕਿਹਾ ਵੀ ਇਸ ਨਾਈਟ ਉਹਨਾਂ ਕੋਲ $33 ਹੋਣਗੇ। ਔਨ ਦ ਨੈਕਸਟ ਸੈਟਰਡੇ ਈਵਨਿੰਗ ਜੋ ਰੀਚਡ ਹੋਮ ਫਸਟ ਐਂਡ ਪਲੇਸਡ $18 ਔਨ ਦ ਟੇਬਲ। ਦੈਨ ਹੀ ਵਾਸ਼ਡ ਅ ਗ੍ਰੇਟ ਡੀਲ ਆਫ ਡਾਰਕ ਪੇਂਟ ਫਰੋਮ ਹਿਜ਼ ਹੈਂਡਸ। ਮਤਲਬ ਉਹਨੇ ਕੀ ਕਿਹਾ ਵੀ ਉਹਨੇ ਇੱਕ ਜਿਹੜੀ ਇੱਕ ਮਤਲਬ ਡਾਰਕ ਪੇਂਟ ਸੀਗਾ ਉਹਨੇ ਉਹਦੇ ਹੱਥਾਂ ਦੇ ਵਿੱਚ ਇੱਕ ਡੀਲ ਕਰ ਚੁੱਕੇ ਆ। ਮਤਲਬ ਹਾਫ ਐਨ ਹਰ ਲੇਟਰ ਡੇਲੀਆ ਅਰਾਈਵਡ। ਡੇਲੀ ਆਈ ਹਰ ਰਾਈਟ ਹੈਂਡ ਹੈਡ ਬੀਨ ਅ ਬੈਂਡੇਜਸ। ਉਹਦੇ ਇੱਕ ਰਾਈਟ ਹੈਂਡ ਦੇ ਵਿੱਚ ਬੈਂਡੇਜ ਲੱਗੀਆਂ ਹੁੰਦੀਆਂ ਨੇਗੀਆਂ। ਡੇਲੀ ਐਕਸਪਲੇਨਡ ਦੈਟ ਸ਼ੀ ਵਾਜ਼ ਸਰਵਿੰਗ ਅ ਬੋਇਲਿੰਗ ਹੌਟ ਡਿਸ਼ ਟੂ ਦ ਕਲੀਮੈਂਟਿਨਾ ਵੈਨ ਇਟ ਵਾਜ਼ ਪੁਅਰਡ ਓਵਰ ਹਰ ਹੈਂਡ। ਉਹਨੇ ਕਿਹਾ ਵੀ ਉਹ ਉਹਨੂੰ ਕੋਈ ਡਿਸ਼ ਸੀਗੀ, ਉਹ ਕਲੀਮੈਂਟਿਕਾ ਨੂੰ ਮਤਲਬ ਉਹਨੂੰ ਸਰਵ ਕਰ ਰਹੀ ਸੀ ਤਾਂ ਮਤਲਬ ਉਹਦੇ ਸਪੋਇਲ ਕਰਤਾ ਉਹਨੇ ਸਾਰੇ ਉਹਦੇ ਹੈਂਡ ਦੇ ਵਿੱਚ ਸਪਿਲ ਹੋ ਗਈ। ਸੌਰੀ ਉਹ ਕੁਛ ਉੱਤੇ ਗਿਰ ਗਿਆ ਹੋਣਾ। ਤੇ ਸਪਿਲ ਹੁੰਦਾ ਕੁਛ ਮਤਲਬ ਮਟੀਰੀਅਲ ਐਵੇਂ ਖਿੰਡਣਾ। ਹਰ ਹੈਂਡ ਵਾਸ ਬਰਨਟ ਐਂਡ ਹਰਟ ਵੈਰੀ ਮਚ। ਜੋ ਮੇਡ ਡੈਲੀਆ ਸਿਟ ਨੀਅਰ ਹਿਮ ਔਨ ਅ ਕਾਊਚ ਐਂਡ ਆਸਕਡ ਹਰ what she was doing for the last 2 weeks. She waited for a moment or two with eyes filled with love, but finally she dropped her head and out came the truth. Joe also confessed that there was no wire from Fiona that he worked in another section of the same laundry where she worked. ਉਹਨੇ ਕਿਹਾ ਵੀ ਉਹ ਇਸ ਉੱਥੇ ਹੀ ਕੰਮ ਕਰ ਜਿੱਥੇ ਮਤਲਬ ਕਿ ਡੇਲੀਆ ਕੰਮ ਕਰਦੀ ਹੈ। He said the buyer from Fiona was just as real as a journal picnic. ਤਾਂ ਮਤਲਬ ਉਹਨੇ ਕਿਹਾ ਕਿ ਜਿਹੜਾ ਜਰਨਲ ਹੈਗਾ ਵੀ ਉਹ ਉੱਥੋਂ ਹੀ ਪਿਕਨੇ ਤੋਂ ਹੀ ਹੈਗਾ, ਵੀ ਉਹ ਪਿਕਨੇ ਹੀ ਹੈ, ਜਰਨਲ ਪਿਕਨੇ ਹੀ ਹੈ ਜਿਸਨੂੰ ਮਤਲਬ ਗੱਲ ਕਰ ਰਹੀ ਸੀ। ਹੁਣ ਤੁਸੀਂ ਇਹਦਾ ਇੱਕ ਲੌਂਗ ਕੁਐਸਚਨ ਕਰੋਗੇ। ਸੋ what is the theme of the story? ਤੁਸੀਂ ਇਹ ਕੁਐਸਚਨ ਆਪਣੇ ਆਪ ਰੀਡ ਕਰੋਗੇ। So kindly read this question in your own language. Thanks, have a nice day.